ਸਨੈਕਰ ਟਾਈਮ। ਇਹ ਮੇਰਾ ਫੇਵਰੇਟ ਰੈਪ ਮਿਲਦਾ ਇੱਥੋਂ, ਫੇਵਰੇਟ। ਅਸੀਂ ਸ਼ਿਫਟਿੰਗ ਲਾਈਕ ਸ਼ੁਰੂ ਕੀਤੀ ਆ, ਘਰ ਦਾ ਤਾਂ ਅਸੀਂ ਖਾ ਹੀ ਨਹੀਂ ਰਹੇ ਬਿਕੋਜ਼ ਘਰੇ ਹੁੰਦੇ ਹੀ ਨਹੀਂ ਆਪਾਂ। ਸੋ ਇਟਸ ਸਨੈਕਰ ਟਾਈਮ ਐਂਡ ਮੇਰਾ ਫੇਵਰੇਟ ਰੈਪ ਆ। ਇਫ ਯੂ ਲਵ ਚਿਕਨ ਤੇ ਤੁਸੀਂ ਆਹ ਨਹੀਂ ਮਿਸ ਕਰ ਸਕਦੇ, ਸਨੈਕਰ ਦਾ ਚਿਕਨ ਰੈਪ ਇਟਸ ਟੂ ਗੁੱਡ। ਆ ਵੈਜ ਬੰਦੇ ਸਾਡੇ ਨਾਲ ਹੀ ਆ, ਇੱਥੇ ਦਾ ਵੈਜ ਬਰਗਰ ਖਾਂਦੇ ਆ ਤੇ ਤੁਹਾਨੂੰ ਦੱਸ ਸਕਦੇ ਵੈਜ ਬਰਗਰ ਕਿੱਦਾਂ ਦਾ ਆ ਸਰ। ਯੈਸ, ਇਹਨਾਂ ਦਾ ਵੈਜ ਵੀ ਟੇਸਟੀ ਆ, ਨੋਨ ਵੈਜ ਵੀ ਟੇਸਟੀ KFC ਨਾਲੋਂ।